ਅੱਜ ਆਪਾਂ ਮੱਕੀ ਤੋਂ ਬਹੁਤ ਹੀ ਟੇਸਟੀ ਡਿਸ਼ ਬਣਾਉਣ ਲੱਗੇ ਹਾਂ ਜੀ। ਤੇ ਗੈਸ ਦੇ ਉੱਤੇ ਆਪਾਂ ਰੱਖ ਲਿਆ ਕੁੱਕਰ ਦੇ ਵਿੱਚ ਤੇਲ ਪਾ ਲਿਆ ਤੇ ਮੱਕੀ ਪਾ ਲਈ ਹੈ। ਨਮਕ ਨਹੀਂ ਪਾਉਣਾ ਤੇ ਇਹਨੂੰ ਆਪਾਂ ਉੱਪਰੋਂ ਢੱਕ ਦਿੰਦੇ ਹਾਂ। ਤੇ ਹੁਣ ਆਪਣੇ ਇਹ ਪੌਪਕੌਰਨ ਬਣਨੇ ਸ਼ੁਰੂ ਹੋ ਗਏ ਹੈ ਤੇ ਪੌਪਕੌਰਨ ਬਣ ਕੇ ਵਧੀਆ ਤਿਆਰ ਹੈ। ਤੇ ਹੁਣ ਆਪਾਂ ਪਾ ਲਿਆ ਗੁੜ ਫਰਾਈ ਪੈਨ ਦੇ ਵਿੱਚ ਤੇ ਗੈਸ ਦੇ ਉੱਤੇ ਰੱਖ ਲਿਆ ਤੇ ਇਹਨੂੰ ਆਪਾਂ ਸਿਮ ਅੱਗ ਦੇ ਉੱਤੇ ਗਰਮ ਕਰਾਂਗੇ। ਪਾਣੀ ਨਹੀਂ ਪਾਉਣਾ ਇਹਦੇ ਵਿੱਚ। ਤੇ ਇਹ ਸਿਮ ਅੱਗ ਦੇ ਉੱਤੇ ਹੁਣ ਆਪਣਾ ਗਰਮ ਹੋ ਚੁੱਕਿਆ, ਪਿਘਲ ਚੁੱਕਿਆ ਵਧੀਆ। ਵਿੱਚ ਪਾ ਦਿੰਦੇ ਆਪਾਂ ਪੌਪਕੌਰਨ ਤੇ ਹੁਣ ਆਪਣੀ ਇਹ ਡਿਸ਼ ਬਹੁਤ ਹੀ ਵਧੀਆ ਟੇਸਟੀ ਬਣੂਗੀ। ਮਿਕਸ ਕਰ ਦਿੰਦੇ ਹਾਂ। ਮਿਕਸ ਕਰਕੇ ਹੁਣ ਆਪਣਾ ਇਹਨੂੰ ਹਿਲਾ ਦਿੰਦੇ ਹਾਂ। ਤੇ ਕਰੰਚੀ ਵੀ ਵਧੀਆ ਬਣਦੀ ਹੈ, ਟੇਸਟੀ ਵੀ ਬਣਦੀ ਹੈ ਜੀ, ਬਹੁਤ ਵਧੀਆ। ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਇਹਦੇ ਨਾਲ ਸਾਡਾ ਹੌਸਲਾ ਵੱਧਦਾ ਜੀ।